मम्मी मैनू रुपया 3000 दियो। वो करना वा ओ ड्रिल वाला आया मुंडा उन्हें पैसे देने आ। मैं तेन पैसे कितों दवा? मैं ठेके के पैसे चंगे भले लेनी होनी आ। तू मैनू मेरे को मम्मी पैसे देने कि मेरे को लेने आ? तू तो मम्मी वो पैसे होने तो दवा एक करी और फसल जो वड्डी जाऊगी उदो मैं तेरे सारा हिसाब किताब कर लाँगा। जो मैं तुम्हें आख्या कि पैसे दे दाँगा मैं ठेके उत्ते, पर हूँ तो पलाना तो पैना ना। लाने पैने जितों मर्जी ला, मैं क्यों दवा तेन? मैं तो हूँ कदे ठेके के पैसे रमान ना लै गए तो अपनी एक मुठ च रखने है तो तू नाकली मेरे को पैसे मंगन डे। मैं नहीं देने तेन पैसे, मैनू तू दे सको मेरा ठेका। नहीं बारो मैं कितों लाव पैसे दसो मैं। जितों मर्जी लै तो जितों मर्जी मैं ले मुड़ के ताड़ी नक वड्डी जानी आ। चंगा भला लोगों ने मुड़ के आखना वा कि पैसे मंगता फिर वा बारो। नक वढ़ाने वास्ते तो तू पैली लै वो को खोली आ ना वो को खोदो। तेरे मान के नाल मैं वो को ठेका लेंदी, ना कोई हिंग लगनी ना फड़कड़ी लगनी। तुम हम मैं पैसे देने आ जा नहीं देने एक गल करो, मैं बहुत ही बहसबाजी के नहीं पैना। जे देने ठीक आ, जे नहीं देने तो फिर बारों किसी को मंग लेना कि मैंने दे ही देने पैसे। पर मुड़ के ए ना आख्यो कि फलाने ने मैं आख दिता तेरा मुंडा मेरे को पैसे मंगन दिया। इदा मेरे को चुरकी चुरकी पैसे कढ़ाई जाने, देने किन्ने ते लैने किन्ने मुड़के। क्यों नहीं लैने? तुम रखो अपना हिसाब किताब, लेखा तो मावा धियां का भी होंगे वा, तुम मेरे ना रखो लेखा अपना। हूँ कदों छिया महीने फसल आनी है उदो तू मैनू पैसे देने आ? उन्हें मैनू हूँ पैसे दे देने साल दे पहला ही। महाराज एक बार मैनू पैसे दे दो, सारा हिसाब किताब कर लो, जो फसल वढ़ी जाऊगी ना तो मैं तुम्हें अगले आने वाले टाइम के भी एडवांस दे दिया करांगा। एक बार मेरा बस मेरा कड़ी तोरा तुर लैन दो। अपनी जबान ते नहीं तू रहिंदा हैगा, मैं तेरा हिसाब ला लिया वा। तंगियां ना इदा जबाना फिरा दिंदियां ने, नाले तुसीं घर दे जी हो के मेरे को ठेका मंगदे जे, तुसीं अपनी पीढ़ी थले सोटा मारो हाँ पहला, आप चंगे लगते जे इदा दे काम करदे, पुत को ठेका मंगण डे जे। की कढ लैणा तू वध पैसे? किन्नी कि तू उहदे चों फसल कढ लैणी जिहड़ी तैनू बचत हो जाणी मैनू ठेका दे के? मुड़के बंदा मेहनत तो करदा ही है ना, मेहनत वाले पासे नूं ते जांदा ना। घर बिठा छड़ो मैनू, इत्थे बैड दे उत्ते बहि रहिंदा वा, किसे पासे वी नहीं जांदा। ठेका मिली जान डिया वा तां की आ, हुण दोगे जां नहीं दोगे? देने पैणे, होर की करना फिर। आले फड़, कल नूं आ जी मैं स्प्रे करनी, परसों आ जी मैं खाद पाउनी आ, कदी मैं वढाई देनी है, कदी मैं ढवाई देनी है, कदी कुछ करना वा, बस इन्हां कम्मां दे विच रवी चंगा। मैं भी कला कला पैसा लिखना सारा ही, तो नाल लैना ठेका तो नाल लाऊंगी ये पैसे, फिर तेन पुत पता लगू कि मैनू बचिया वा। तुसीं मेरा भरा इहो ही ना लिखियो, तुसीं नाल व्याज भी लिख लिओ, बाकी मेरी मेहनत दसूगी भी की रंग लिआउंदी आ। वेखांगी तेरी जिहड़ी मेहनत आ मैनू, इस करके तो मैं ठेके से पैली दी तेरी मेहनत की गल तो, मेहनत तू बड़ी कर लैनी आ। कदों का मैं तेन सुना दे के गया सब्जी पा दे कौली, तेरा अज तक धनिया नहीं कटिया गया। विक्की हूं थले ने सारे काम होने हैं, नाले मैनू पता वा कि मिस्त्री केड़े टाइम ते रोटी खांदे आ, तुसी रेडा करन दे आ जिदा मैनू के काम दे नहीं पता। एक साल हो गया मिस्त्रियां नूं लग्गिया नूं, मैं ही रोटी फड़ाउनी आ ना। तू ही फड़ाउनी आ ताहीं कहिंदा टाइम नाल उहनां नूं रोटी सब्जी दे, अगले बैठे आ। एदां नहीं बैठे, मैनू पता 1:30 बजे रोटी खांदे आ, ते 1:30 बजे दे नहीं 5 मिंट पए आ। रोटी ओह 1 बजे खांदे नहीं, तू 1:30 बजे का टाइम बनाता उन्होंने 1:30 बजे खाते है। नहीं ना मिस्त्री की तीर है, चलो हमने मिस्त्री ना कर लेने जाके गल। आहो हम मैं मिस्त्री ना लड़ा के उन्होंने गल करा जा दे। आहो मेरे नहीं लड़ना तुसी, चल चल छेती कर का काम कर ला लो, जिन्नी जबान चलाउनी आ उन्नी छेती हाथ चला, छेती काम हो जूगा। मैं ना बड़ा मन बनाया सी कि मैं इस बंदे नाल लड़ाई बिल्कुल नहीं ना करनी हैगी, पर तुसी इदा दे जे धक्के ना मेरी जबान खलोंदे जे। मैं एक गल करदा वा, गाड़ियां 100-100 आप करदियां ਮੇਰਾ ਨਾਲ ਆ ਲਈ ਆ ਕਿ ਇਹ ਧੱਕੇ ਨਾਲ ਲੜਾਈ ਕਰਦੇ ਆ। ਮੈਂ ਤਾਂ ਇਹਨਾਂ ਲੜਾਈ ਨਹੀਂ ਕਰਨਾ ਚਾਹਨੀ ਤੇ ਨਾ ਮੈਂ ਲੜਾਈ ਦੇ ਮੂਡ ਕੀ ਆ, ਮੈਂ ਆਪੇ ਸਾਡੀ ਫੜਾ ਦੇਣੀ ਆ। ਹਾਂ ਆ ਗਿਆ ਪੁੱਤ, ਤੁਸੀਂ ਆਪਣੀ ਧੀ ਰਾਣੀ ਨੂੰ ਸੰਭੋ। ਚੰਗਾ ਪਾ ਕੇ ਤੁਹਾਨੂੰ ਆਪੇ ਲੈ ਆਈ। ਚੱਲ ਆ आ जाओ कपड़े चेंज करिए आप, इतने बो इतने बह जाओ। हाँ हाँ जी कही दा हुंदा फिर, हाँ मैं देखना की पढ़ाई की अज। अच्छा
ਆ ਸਾਰੇ ਕਰਤੇ ਆ ਹੈ ਆ ਸਾਰੇ ਕਰਤੇ ਆ ਸਾਰੇ ਕਰਤੇ ਆ ਸਾਰੇ ਕਰਤੇ ਆ ਓ ਵਾਓ ਆਈ ਸਾਰੇ ਕਰਤੇ ਆ ਸਾਰੇ ਕਰਤੇ ਆ ਸਾਰੇ ਕਰਤੇ ਇਹਦੇ ਵਿੱਚ ਕੀ ਆ ਹੈ ਤੇ ਮੈਡਮ ਅਸ ਹੁੰਦੀਆਂ ਵੀ ਆ ਆਈ ਆਈ ਦੇਖਾ ਆ ਕੀਤਾ ਸੀ ਹੈ ABC ਪੜ੍ਹਨੀ ਹੁੰਦੀ ਆ ਕਿ ਨਹੀਂ ਆ ਕੀਤਾ ਵਾ ਚੱਲ ਮੈਨੂੰ ABC ਸੁਣਾ पता नहीं फिर कुड़ी ने कदों पूरियां गल्लां करनियां सिखनियां वा पानी पीना वा पानी पी ला कपड़े कड़ी चेंज कपड़े ला लिए हुण चलो चल आओ आ कपड़े पाइए चलो जी सोना बन गया काका चलो बूटे पाइए चलो चलिए हाँ। की खाना परौंठी के रोटी हाँ। परौंठी खानी के रोटी परौंठी खाना वा खाना चलो आज फिर परौंठी खाने हाँ। पढ़ाई सब्जी मैं भी सब्जी पढ़ाई है और देखो मैं सफाई भी कर ली है तुसी ना नंबर घट बनाया करो आप जिसने सा की करने रोना रोना पाके ना अपने नंबर बना लेने हैं तो मैं जेडी जेडी काम कर दी रहनी हां मेरा कोई गोणी नहीं बनदा चल ठीक है हुन इदा कर कुड़ी वास्ते परौंठी भी ला दे परौंठी खानी उन्हें और कुछ बस ला दे मेनू चाय बना दे और कोई काम एक मेरे लिए भी ला दूं ला लेनी है मशीन के कपड़े पाया उत्ते धोला दो मेनू चंगा धोला मैं तो कहना पहला परौंठी ला दे फिर धोनी क्या करनी पूनी ला दूं फड़ा दूं ए पंगा खाना मेरी तो मत ही मरी गई है इन्ना काम कर करके जे ना करा तो भी पंगा जे करा तो भी पंगा हूँ की करा मैं मुंडे का यह नहीं कि मासा हाथ ही मरवा दिया करा माँ के नाल उधर माँ ना जाके उत्थे बह गई है तो मेरे वास्ते स्यापा हूँ की करा मैं तो एवें बोल बुलारा करके अपनी गल जब पा लिया वा चंगा भला इतें रही हैगी भावें उन्होंने रेस्ट ही दसी हैगी तो चल फिर भी थोड़ा बहुत काम तो करनी ही ना बोल बाल के इन मैं घरों कढ़ दिता तो हूँ मैं ही औखी हुई हाँ ना ये तो वह गल हो गई आपे फसड़िए तेन कौन छडावे हूँ दस मैं की करा मैं इदा करनी हाँ कुड़ी फोन लाइनी हाँ चल कोई सलाह दसूगी जो मेरा मन ताजा होगा मेरे को नहीं कम किया जाता आ हेलो प्रीत की हाल चाल है वधिया वधिया तुसी सुनाओ मम्मी जी
ਠੀਕ ਠਾਕ। ਮੈਂ ਵੀ, ਤੂੰ ਆਪਣਾ ਸੁਣਾ, ਕੀ ਕਰਨ ਡਈ ਆ? ਮੈਂ ਤੇ ਕੰਮ ਕਰਨ ਡਈ ਆ, ਤੁਹਾਡੀ ਆਵਾਜ਼ ਨਹੀਂ ਮੈਨੂੰ ਠੀਕ ਲੱਗਣ ਡਈ, ਕੀ ਗੱਲ ਹੋਈ ਆ? ਠੀਕ ਆ ਮੈਂ, ਮੈਨੂੰ ਕੋਈ ਗੱਲ ਨਹੀਂ ਹੈਗੀ, ਆਹੋ ਕੰਮ ਕੁੰਮ ਕਰਦਿਆਂ ਮੈਂ ਥੱਕ ਗਈ ਹਾਂ ਅਤੇ ਬਹਿ ਗਈ, ਫਿਰ ਮੈਂ ਹਾਰ ਕੇ ਤੈਨੂੰ ਫੋਨ ਲਾ ਲਿਆ। ਮੈਂ ਵੀ ਪੁੱਛਦੀ ਹਾਂ ਕੀ ਹਾਲ ਚਾਲ ਇਹਦਾ, ਅਤੇ ਨਾਲੇ ਮੈਂ ਪੁੱਛਦੀ ਹਾਂ ਵੀ ਤੂੰ ਆ ਸਕਦੀ ਚਾਰ ਦਿਨ ਮੇਰੇ ਵਾਸਤੇ ਮੇਰੇ ਕੋਲ? ਤੁਹਾਡੇ ਕੋਲ ਮੈਂ ਕੀ ਕਰਨ ਆਉਣਾ ਵਾ? ਆਉਣਾ ਕੀ ਆ, ਉਹ ਮਹਾਰਾਣੀ ਜਿਹੜੀ ਆ ਉਹਨੂੰ ਮੈਂ ਚੱਲ ਬੋਲੀ, ਵੱਧ ਘੱਟ ਗੱਲਾਂ ਬਾਤਾਂ ਹੋਈਆਂ ਵਾਵਾ, ਅਤੇ ਕਵਲ ਜਾ ਕੇ ਅਤੇ ਉਹਨੂੰ ਛੱਡ ਆਇਆ ਉੱਥੇ ਪੇਕੇ, ਇਹ ਮੈਂ ਇਹਨੂੰ ਪੇਕੇ ਛੱਡ ਆਉਂਦਾ, ਪੇਕੇ ਛੱਡ ਆਉਂਦਾ। ਮੰਮੀ ਇਹ ਤੇ ਮੁੰਡਾ ਜਿਹੜਾ ਨਾ ਉਹਦੀਆਂ ਉਂਗਲਾਂ ਤੇ ਨੱਚਦਾ ਫਿਰਦਾ ਵਾ, ਜੋ ਉਹ ਕਹੀ ਜਾਂਦੀ ਆ ਉਦਾਂ ਹੀ ਉਦਾਂ ਉਹਦੇ ਕੰਮ ਕਰੀ ਜਾਂਦਾ। ਇਹਨੂੰ ਆਪਣੇ ਆਪ ਦੇਖਦਾ ਨੀ ਹੈਗਾ ਵੀ ਕਿ ਮੇਰੀ ਮਾਂ ਵਾ, ਮੈਂ ਉਹਦੇ ਲਾਗੇ ਰਹਿਣ ਦੇਵਾਂ ਇਹਨੂੰ? ਮਾਂ ਦੀ ਗੱਲ ਸੁਣ ਲਾ, ਕੀ ਕਰਦਾ ਫਿਰਦਾ ਵਾ, ਇਹਦਾ ਦਿਮਾਗ ਹੈਗਾ ਵਾ ਕਿ ਨਹੀਂ ਹੈਗਾ? ਮੈਂ ਇਹਨੂੰ ਕਿਹਾ ਵੀ ਚੰਗਾ ਭਲਾ ਵੀ ਰਮਾਨ ਨਾਲ ਰਹਿਣ ਦੇ ਇਹਨੂੰ, ਕੋਈ ਗੱਲ ਨਹੀਂ, ਨਾ ਜਾਓ ਤੁਸੀਂ, ਬੈਠੇ ਰਹੋ ਰਮਾਨ ਨਾਲ ਇੱਥੇ, ਪਰ ਮੁੰਡਾ ਨਹੀਂ ਹਾਰਿਆ, ਨਹੀਂ ਮੈਂ ਛੱਡ ਕੇ ਆਉਣਾ, ਛੱਡ ਕੇ ਆਉਣਾ। ਅਤੇ ਜੇ ਹੁਣ ਮੈਂ ਘਰ ਕੰਮ ਕਰਨੀ ਆ ਨਾ, ਇਹਨੇ ਲਾਗੋਂ ਕਿਤੇ ਥਾਲੀ ਕੌਲੀ ਫੜ ਕੇ ਰੋਟੀ ਨਹੀਂ ਫੜ ਕੇ ਖਾਣੀ ਹੈਗੀ, ਸਾਰਾ ਕੰਮ ਮੈਂ ਹੀ ਕਰਾਂ, ਕੱਪੜਾ ਲੀੜਾ ਧੋ, ਕਿਤੇ ਪੋਚੇ ਲਾ, ਕਿਤੇ ਕੰਮ ਧੰਦੇ ਕਰ ਕਰਕੇ ਅੱਜ ਮੈਂ ਖਪ ਗਈ ਹਾਂ, ਰੋਜ਼ ਇਹੋ ਹਾਲ ਆ ਕੇ ਉਹਨੇ ਰਹਿਤਾ ਹੋਣਾ ਵਾ ਕਿ ਮੈਂ ਚੱਲੀ ਹਾਂ ਪੇਕੇ ਤੇ ਤੂੰ ਨਾ ਕਿਤੇ ਮਾਤਾ ਵੀ ਹੱਥ ਹਿਲਾਈ। ਮੈਨੂੰ ਪਤਾ ਇਹ ਮੰਮੀ ਮੁੰਡਾ ਨਾ ਜਾਣ ਬੁੱਝ ਕੇ ਨਾ ਤੁਹਾਡੇ ਕੁੜਮਾ ਜੁੜਮਾ ਵਿੱਚ ਤੁਹਾਡੀ ਬੇਇੱਜ਼ਤੀ ਕਰਾਉਣ ਡਿਆ ਜੀ। ਨਹੀਂ ਹੁਣ ਬੇਇੱਜ਼ਤੀ ਬੜੀ ਹੋਣੀ ਆ ਮੇਰੀ ਕਿ ਹੋਰ ਕੀ, ਜਿਹੜੀ ਵੀ ਇਸ ਹੀ ਲਿਓ ਚੱਲ ਗਈ ਆ ਅਤੇ ਬੇਇੱਜ਼ਤੀ ਇੱਕ ਹਿਸਾਬ ਦੀ, ਹੋਰ ਕੀ ਆ। ਹੈਨੀ ਮੰਮੀ ਉਹਨੂੰ ਵੀ ਆਪਣੇ ਕੱਲੀ ਜੇ ਹੈਗੀ, ਮੋਟਾ ਹੀ ਆ ਦਿਮਾਗ ਉਹਦਾ ਵੀ। ਚੱਲ ਮੇਰੀ ਗੱਲ ਸੁਣ, ਤੂੰ ਆ ਜਾ ਚਾਰ ਦਿਨ ਮੇਰੇ ਕੋਲ ਮੇਰੇ ਕੋਲ। ਮੰਮੀ ਮੈਂ ਕਿੱਦਾਂ ਇੱਥੇ ਆ ਸਕਦੀ ਹਾਂ, ਇੱਕ ਤੇ ਕੁੜੀ ਜਾਂਦੀ ਆ ਸਕੂਲ, ਦੂਜੀ ਗੱਲ ਵਿੱਕੀ ਨੇ ਮੈਨੂੰ ਸਖਤੀ ਨਾਲ ਕਿਹਾ ਵਾ ਕਿ ਕਿਤੇ ਪੇਕਿਆਂ ਦਾ ਨਾਂ ਨਾ ਲੈਣੀ, ਨਹੀਂ ਮੈਂ ਤੇਰੀਆਂ ਲੱਤਾਂ ਦੋਵੇਂ ਤੋੜ ਦੇਣੀਆਂ ਹੀ ਆ। ਮੈਂ ਮੰਮੀ ਨਹੀਂ ਆ ਸਕਦੀ, ਮੇਰੀ ਬੜੀ ਵੱਡੀ ਮਜਬੂਰੀ ਜੇ, ਹੁਣ ਮੈਨੂੰ ਹਾਂ ਕੰਮ ਕਰਾਉਣਾ ਨਾ ਮੈਂ ਇਹ ਕੰਮ ਤੁਹਾਡਾ ਕਰਨਾ ਹੀ ਜੇ। ਮੈਂ ਤੇ ਬੜੀ ਆਸ ਨਾਲ ਫੋਨ ਲਾਇਆ ਸੀ ਤੈਨੂੰ ਵੀ ਚੱਲ ਆ ਜਾਏਗੀ ਮੇਰੇ ਕੋਲ, ਪੰਜ ਸੱਤ ਦਿਨ ਰਹਿ ਜਾਏਗੀ ਤੇ ਚੱਲ ਮੇਰਾ ਮਨ ਹੋਰ ਦਾ ਹੋਰ ਹੋ ਜਾਊਗਾ, ਤੇ ਤੂੰ ਮੈਨੂੰ ਜਵਾਬ ਦੇਤਾ, ਮੇਰਾ ਤੇ ਬੜਾ ਮਨ ਟੁੱਟ ਗਿਆ। ਹੁਣ ਤੇ ਮੈਂ ਸੰਦੀਪ ਨੂੰ ਵੀ ਨਹੀਂ ਫੋਨ ਲਾ ਸਕਦੀ, ਬੜੀ ਆਕੜ ਮੈਂ ਗਈ ਸੀ ਨਾ, ਤੇ ਜੇ ਮੈਂ ਇਹਨੂੰ ਫੋਨ ਲਾਇਆ ਨਾ ਤੇ ਮੇਰੀ ਵੀ ਰਹਿ ਨਹੀਂ ਰਹਿੰਦੀ ਹੈ, ਜੇ ਛੱਡ ਕੇ ਆਇਆ ਨਾ ਆਪੇ ਇਹਨੂੰ ਲਿਆਏ ਚਾਹੇ ਨਾ ਲਿਆਏ, ਮੈਂ ਤੇ ਇਹਨੂੰ ਇੱਕ ਵਾਰੀ ਨਹੀਂ ਕਹਿਣਾ ਵੀ ਜਾ ਕੇ ਉਹਨੂੰ ਲਿਆਇਆ ਤੇ ਨਾ ਮੈਂ ਉਹਨੂੰ ਫੋਨ ਕਰਨਾ, ਮੈਂ ਤੇ ਅੜੀ ਰਹਿਣਾ ਪੂਰਾ। ਜੇ ਮੰਮੀ ਹਾਂ ਗੱਲ ਆ ਉਹਨੂੰ ਛੱਡੋ ਤੇ ਤੁਸੀਂ ਭੂਆ ਨੂੰ ਫੋਨ ਕਰ ਲਓ, ਉਹ ਵੀ ਤੇ ਬੜਾ ਕਹਿੰਦੀ ਰਹਿੰਦੀ ਹੈ ਨਾ ਮੇਰੀ ਭਰਜਾਈ ਤੇ ਮੈਨੂੰ ਕਿਤੇ ਯਾਦ ਨਹੀਂ ਕਰਦੀ, ਕਿਤੇ ਮੇਰਾ ਪਿਆਰ ਹੀ ਨਹੀਂ ਹੈਗਾ, ਮੇਰੀ ਭਰਜਾਈ ਦਾ ਤੇ ਮੇਰਾ ਕਿਤੇ ਪਿਆਰ ਹੀ ਨਹੀਂ ਹੈਗਾ, ਤੇ ਤੁਸੀਂ ਉਹਨੂੰ ਫੋਨ ਕਰੋ, ਜੇ ਨਾ ਕਰੋਗੀ ਤਾਂ ਵੀ ਫਸਦੀ ਆ, ਜੇ ਹਾਂ ਕਰੋਗੀ ਤੇ ਤੁਹਾਡਾ ਉਹਨੂੰ ਸਿੱਧਾ ਹੋ ਜਾਣਾ। ਨਹੀਂ ਹਾਂ ਵੀ ਤੇਰੀ ਬੜੀ ਵਧੀਆ ਗੱਲ ਹੀ, ਹਾਂ ਤੇ ਤੂੰ ਮੈਨੂੰ ਚੇਤਾ ਕਰਾ ਕੇ ਨਾ ਤੇ ਬੜਾ ਹੀ ਵਧੀਆ ਕੀਤਾ ਆ, ਇਹੋ ਕੰਮ ਕਰਨੀ ਆ ਭੂਆ ਤੇਰੀ ਨੂੰ ਫੋਨ ਲਾਉਂਦੀ ਆ, ਚੱਲ ਵੇਖਣੀ ਭਲਾ ਆਉਂਦੀ ਆ ਕਿ ਨਹੀਂ ਆਉਂਦੀ ਹੈਗੀ, ਜੇ ਆਜੂਗੀ ਚੱਲ ਚਾਰ ਦਿਨ ਮੇਰੇ ਨਾਲ ਕੰਮ ਕਰਾਇਆ ਕਰੇਗੀ ਤੇ ਚੱਲ ਰੋਟੀ ਪਾਣੀ ਪਕਾਵੇਗੀ ਤੇ ਖਾਵਾਂ ਕਰਾਂਗੇ ਬਹਿ ਕੇ, ਮੇਰੀ ਤੇ ਮਾਤੀ ਮਾਰੀ ਗਈ ਆ ਘਰ ਦੇ ਵਿੱਚ ਕੰਮ ਕਰ ਕਰਕੇ। ਮੇਰੀ ਗੱਲ ਸੁਣੋ, ਤੁਸੀਂ ਉਹਨੂੰ ਸਿੱਧਾ ਨਾ ਕਿਹੋ, ਤੁਸੀਂ ਕਿਹੋ ਭੈਣ ਜੀ ਮੇਰਾ ਬੜਾ ਹੀ ਜੀ ਕਰਨ ਡਿਆ ਸੀ ਤੁਹਾਨੂੰ ਮਿਲਣ ਨੂੰ, ਮੇਰਾ ਤਾਂ ਜੀ ਕਰਨ ਡਿਆ ਸੀ ਕਿਹੜਾ ਵੇਲਾ ਹੋ ਜੇ ਕਿ ਤੁਸੀਂ ਮੇਰੇ ਕੋਲ ਆ ਜਾਓ, ਕੀ ਕਹਿੰਦੇ ਹੁੰਦੇ ਆ ਪਖੰਡ ਪਖੁੰਡ ਕਰ ਲਿਓ ਨਾ ਥੋੜ੍ਹੇ ਦੋ ਚਾਰ, ਹੁਣ ਆਪਣੀ ਆਕੜ 'ਚ ਇਹਨਾਂ ਨਾ ਰਿਹੋ ਵੀ। ਇੱਦਾਂ ਹੀ ਕਰਨੀ ਆ, ਇਹੋ ਕੰਮ ਕਰਨੀ ਆ, ਮੈਂ ਬੜੇ ਪਿਆਰ ਨਾਲ ਫੋਨ ਲਾਉਂਦੀ ਹਾਂ ਨਾ, ਅਤੇ ਭਲਾ ਕੀ ਆਉਂਦੀ ਜੇ ਨਾ ਆਏਗੀ ਤੇ ਤਾਂ ਸਾਡੇ ਤੋਂ ਛੁੱਟੇਗੀ, ਜੇ ਆ ਜਾਏਗੀ ਤੇ ਚੱਲ ਮੇਰਾ ਕੰਮ ਨਾਲ ਕਰਾਇਆ ਕਰੇਗੀ, ਇੱਦਾਂ ਹੀ ਕਰਨੀ ਆ ਮੈਂ। ਕੀ ਆ ਜੇ ਭੂਆ ਆਜੂਗੀ ਨਾ ਤੇ ਭੂਆ ਨੂੰ ਨਾ ਜਿੱਦਾਂ ਮਿੱਠੀ ਗੋਲੀ ਨਹੀਂ ਦੇਈ ਦੀ ਹੋਈ, ਹੌਲੀ ਹੌਲੀ ਥੋੜ੍ਹੀਆਂ ਥੋੜ੍ਹੀਆਂ ਨਾ ਇਹਦੀਆਂ ਗੱਲਾਂ ਦੱਸਿਆ ਕਰਿਓ ਕਿ ਇੱਦਾਂ ਦੇ ਕੰਮ ਇੱਥੇ ਕਰਦੀ ਹੋ ਅਤੇ ਵੇਖ ਲਾ ਮੇਰੀ ਨੱਕ ਵਢਾਉਣ ਚੱਲ ਗਈ ਹੋ ਆਪਣੇ ਪੇਕੇ ਇਹਨਾਂ ਦਿਨਾਂ ਦੇ ਵਿੱਚ। ਆਹੋ ਇਹੋ ਇੱਦਾਂ ਹੀ ਕਰਨੀ, ਇੱਦਾਂ ਹੀ ਚੱਲ ਜੇ ਇੱਥੇ ਸੀਗੀ। ਭੂਆ ਵੀ ਉਂਝ ਵੀ ਨੇ ਬੜੇ ਗੁਣ ਗਾਉਂਦੀ, ਭੂਆ ਨੂੰ ਵੀ ਲੱਗ ਜੂਗਾ ਪਤਾ। ਆਹੋ ਇਹ ਤਾਂ ਗੱਲ ਹੈਗੀ ਆ, ਮੈਨੂੰ ਤਾਂ ਆਉਂਦਾ ਚੱਲ ਜੇ ਸੰਦੀਪ ਇੱਥੇ ਸੀ ਭਾਵੇਂ ਉਹਨੂੰ ਰੈਸਟ ਵੀ ਦੱਸੀ ਸੀ ਨਾ ਅਤੇ ਚੱਲ ਥੋੜ੍ਹਾ ਬਹੁਤਾ ਲਾਗੋ ਕੰਮ ਕਰਾਉਂਦੀ ਸੀ ਅਤੇ ਚੱਲ ਹੱਥ ਵਟਾਇਆ ਜਾਂਦਾ ਸੀ, ਹੁਣ ਤਾਂ ਬਿਲਕੁਲ ਹੀ ਹੁੰਦਾ ਮੇਰੇ ਸਿਰ 'ਤੇ ਸਾਰਾ ਕੁਛ ਪੈ ਗਿਆ ਵਾ। ਚੱਲ ਹੁਣ ਇਹਨੂੰ ਹੀ ਫੋਨ ਲਾ ਕੇ ਅਤੇ ਇਹਨਾਂ ਹੀ ਗੱਲਬਾਤ ਕਰਨੀ ਆ। ਕੋਈ ਗੱਲ ਨਹੀਂ, ਤੁਸੀਂ ਨਾ ਇਹਦੀ ਫਿਕਰ ਕਰੋ, ਇਹਨੇ ਨਹੀਂ ਤੁਹਾਨੂੰ ਸੁੱਖ ਸੱਖ ਦੇਣਾ ਹੈਗਾ ਵੀ, ਮੈਂ ਵੇਖ ਲਿਆ ਇਹਦੇ ਵੱਲ, ਇਹ ਮੁੰਡਾ ਜਿਹੜਾ ਮਾੜਾ ਮੋਟਾ ਤੁਹਾਡੇ ਨਾਲ ਕੰਮ ਕੁੰਮ ਕਰਾਉਂਦਾ ਹੁੰਦਾ ਸੀ, ਹੈਲੋ ਹਾਏ ਕਰਦਾ ਹੁੰਦਾ ਸੀ, ਇਹਨੇ ਤਾਂ ਆਪਣੀਆਂ ਪੱਟੀਆਂ ਬਣਾ ਦਿੱਤੀਆਂ ਉਹਨੂੰ। ਨਾ ਨਾ ਇਹ ਤਾਂ ਕਿਤੇ ਲਾਗੇ ਨਹੀਂ ਲੱਗਦਾ, ਤੇ
ਚਲੋ ਕੋਈ ਨਹੀਂ ਤੁਸੀਂ ਭੂਆ ਨਾਲ ਕਰੋ ਗੱਲ ਫਿਰ ਆਪੇ ਪਤਾ ਲੱਗ ਜਾਣਾ ਠੀਕ ਹੈ ਮੈਂ ਤੁਹਾਨੂੰ ਬਾਅਦ ਚ ਫੋਨ ਕਰਦੀ ਹਾਂ ਚੰਗਾ ਚੰਗਾ ਚੱਲ ਮੈਂ ਕਰਨੀ ਹੈ ਗੱਲ ਭੂਆ ਤੇਰੇ ਨਾਲ ਚੰਗਾ ਪ੍ਰੀਤੀ ਨੇ ਜਿਹੜੀ ਸਲਾਹ ਦਿੱਤੀ ਹੈ ਜੀ ਮਾੜੀ ਤਾਂ ਨਹੀਂ ਹੈਗੀ ਗੱਲ ਤਾਂ ਉਹਦੀ ਠੀਕ ਪਰ ਲਾ ਕੇ ਵਹਿੰਦੀ ਫੂਲ ਕੀ ਆਉਂਦੀ ਭੂਆ ਇਹਦੀ ਤੂੰ ਕੀ ਕਰਨ ਡਿਆ ਲੈ ਫੋਨ ਆਇਆ ਜੀ ਲੈ ਭਾਬੀ ਦਾ ਫੋਨ ਆਇਆ ਜੀ ਉਹ ਸ਼ੁਕਰ ਆ ਕਿਤੇ ਅੱਜ ਭਾਬੀ ਨੂੰ ਵੀ ਮੇਰੀ ਯਾਦ ਆਈ ਹੈ ਹੈਲੋ ਹੈਲੋ ਭੈਣ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਹੋਰ ਸੁਣਾਓ ਕੀ ਹਾਲ ਆ ਕੀ ਕਰਨ ਡੇ ਕਰਨਾ ਕੀ ਆ ਤੁਹਾਨੂੰ ਯਾਦ ਕਰਨ ਡਏ ਹਾਂ ਬੜਾ ਜੀ ਕਰਨ ਡਿਆ ਤੁਹਾਨੂੰ ਮਿਲਣ ਨੂੰ ਤੁਹਾਨੂੰ ਤਾਂ ਇੰਨਾ ਨਹੀਂ ਹੈਗਾ ਕਿਤੇ ਆਪ ਹੀ ਗੇੜਾ ਮਾਰ ਜਾਈਏ ਕਿਤੇ ਫੋਨ ਲਾਈਏ ਤਾਂ ਫਿਰ ਕਿਤੇ ਆਉਣਾ ਹੁੰਦਾ ਵਾ ਆ ਜਾਓ ਕਿਤੇ ਮਾਰ ਜਾਓ ਗੇੜਾ ਤੁਸੀਂ ਵੀ ਪੇਕੇ ਆਉਣ ਨੂੰ ਕਿਹਦਾ ਨਹੀਂ ਜੀ ਕਰਦਾ ਜੀ ਤਾਂ ਬਥੇਰਾ ਕਰਦਾ ਆ ਵੀ ਆਵਾਂ ਤੁਹਾਨੂੰ ਪਤਾ ਹੀ ਆ ਇੱਕ ਤਾਂ ਗੋਡੇ ਗਾਢੇ ਬੜੇ ਪੀੜ ਕਰਦੇ ਆ ਅਤੇ ਬੱਸਾਂ 'ਚ ਉੱਦਾਂ ਨਹੀਂ ਚੜਿਆ ਜਾਂਦਾ ਅਤੇ ਸ਼ੇਰਾ ਬਾਹਰ ਆ ਇੱਕ ਨਿਆਣਾ ਵਾ ਨਿਕਾ ਜਿਹਾ ਸਾਰਾ ਦਿਨ ਉਹਦੇ ਨਾਲ ਹੀ ਲੰਘ ਜਾਂਦਾ ਜਦੋਂ ਸ਼ੇਰਾ ਆਊਗਾ ਨਾ ਉਹਨੂੰ ਆਊਂਗੀ ਮਿਲਣ ਨਾ ਨਾ ਭੈਣ ਜੀ ਹੱਥ ਤੁਹਾਡੇ ਨਾ ਆਉਣ ਵਾਲੀਆਂ ਗੱਲਾਂ ਨੇ ਨਾ ਸ਼ੇਰੇ ਨੇ ਕਿਹੜਾ ਬਾਹਰੋਂ ਐਡੀ ਛੇਤੀ ਆ ਜਾਣਾ ਤੁਹਾਨੂੰ ਪਤਾ ਉਹਦਾ ਤਾਂ ਟਾਈਮ ਲੱਗਣਾ ਆ ਜੇ ਤੁਸੀਂ ਇੱਦਾਂ ਕਰੋ ਪਹਿਲਾਂ ਆ ਜਾਵੋ ਜਦੋਂ ਸ਼ੇਰਾ ਆਊਗਾ ਨਾ ਉਦੋਂ ਭਾਵੇਂ ਸਾਰੀ ਚੀਜ਼ ਫਿਰ ਆ ਜਾਇਓ ਵਹੁਟੀ ਨੂੰ ਵੀ ਲੈ ਆਇਓ ਆਪ ਵੀ ਆਇਓ ਹੁਣ ਤਾਂ ਜ਼ਰੂਰ ਆਓ ਮੈਨੂੰ ਤੁਹਾਡੇ ਨਾਲ ਇੱਕ ਜ਼ਰੂਰੀ ਕੰਮ ਆ ਅੱਛਾ ਭਾਬੀ ਜੀ ਇੰਨਾ ਜ਼ਰੂਰੀ ਕਿਹੜਾ ਕੰਮ ਹੈ ਮੇਰੇ ਤਾਂ ਹੀ ਮੈਨੂੰ ਫੋਨ 'ਤੇ ਹੀ ਦੱਸ ਦਿਓ ਨਾ ਨਾ ਭੈਣ ਜੀ ਫੋਨ 'ਤੇ ਨਹੀਂ ਮੈਂ ਦੱਸਣਾ ਹੈਗਾ ਇੱਥੇ ਆਓ ਇੱਥੇ ਬਹਿ ਕੇ ਗੱਲ ਕਰਾਂਗੀ ਸੌ ਪਰਦੇ ਵਾਲੀ ਗੱਲ ਹੁੰਦੀ ਆ ਜਿਹੜੀ ਫੋਨ 'ਤੇ ਦੱਸੀਏ ਤਾਂ ਸੌ ਜਣੇ ਨੂੰ ਪਤਾ ਲੱਗ ਜਾਂਦਾ ਤੁਸੀਂ ਇੱਥੇ ਆਓ ਅਤੇ ਨਹੀਂ ਆ ਸਕਦੇ ਤੁਸੀਂ ਅਤੇ ਕਵਲ ਨੂੰ ਮੈਂ ਭੇਜ ਦਿੰਦੀ ਹਾਂ ਅਤੇ ਤੁਹਾਨੂੰ ਲੈ ਆਉਂਦਾ ਗੱਡੀ 'ਤੇ ਜਾ ਕੇ ਭਾਬੀ ਜੀ ਹਾਂ ਗੱਲ ਕਰਕੇ ਤੁਸੀਂ ਤਾਂ ਮੈਨੂੰ ਚਿੰਤਾ 'ਚ ਪਾਤਾ ਆ ਵੀ ਫੋਨ 'ਤੇ ਨਹੀਂ ਦੱਸਣੀ ਅਤੇ ਘਰ ਆਏਗੀ ਤਾਂ ਦੱਸਣੀ ਆ ਚੱਲ ਕੋਈ ਨਹੀਂ ਮੈਂ ਆਪਣੀ ਨੂੰਹ ਨਾਲ ਸਲਾਹ ਕਰਦੀ ਹਾਂ ਅਤੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਲੈ ਭੈਣ ਜੀ ਨੂੰਹ ਨੂੰ ਪੁੱਛ ਕੇ ਆਉਣਾ ਤੁਹਾਡੀ ਇੰਨੀ ਵੀ ਨਹੀਂ ਚੱਲਦੀ ਹੈਗੀ ਹੈ ਤੁਸੀਂ ਤਾਂ ਘਰ ਦੇ ਮੋਢੀ ਜੇ ਤੁਸੀਂ ਵੀ ਪੁੱਛ ਕੇ ਨੂੰਹ ਨੂੰ ਆਉਣਾ ਵਾ ਚੁੱਪ ਕਰਕੇ ਤਾਂ ਆ ਜਾਓ ਤੁਸੀਂ ਭਾਬੀ ਜੀ ਹਾਂ ਗੱਲ ਨਹੀਂ ਗੀ ਹੈਗੀ ਜਿਹੜੀ ਤੁਸੀਂ ਸਮਝਣ ਡਏ ਹੋ ਹੁਣ ਦੋਵੇਂ ਜਾਣੀਆਂ ਤਾਂ ਅਸੀਂ ਘਰ 'ਚ ਹੈਗੀਆਂ ਆ ਤਾਂ ਅਸੀਂ ਦੋਵਾਂ ਨੇ ਸਲਾਹ ਕਰਨੀ ਆ ਨੂੰਹ ਸੱਸ ਨੇ ਚੁੱਪ ਕਰਕੇ ਥੋੜ੍ਹੀ ਤੁਰ ਪੈਣਾ ਹੁੰਦਾ ਆ ਇੱਕ ਦੂਜੇ ਦੀ ਸਲਾਹ ਦੇ ਨਾਲ ਹੀ ਆ ਨਾ ਚਲੋ ਠੀਕ ਆ ਕਰ ਲਓ ਤੁਸੀਂ ਸਲਾਹ ਸਲਾਹ ਕਰਕੇ ਤਾਂ ਮੈਨੂੰ ਦੱਸ ਦਿਓ ਆਉਣਾ ਕਿ ਨਹੀਂ ਆਉਣਾ ਜੇ ਨਾ ਆਏ ਤਾਂ ਮੈਂ ਤੁਹਾਡੇ ਨਾਲ ਗੁੱਸੇ ਜੇ ਇੱਕ ਤਾਂ ਭਾਬੀ ਤੂੰ ਗੁੱਸੇ ਬੜੀ ਛੇਤੀ ਹੋ ਜਾਂਦੀ ਆ ਹੁਣ ਤੈਨੂੰ ਨਾ ਥੋੜ੍ਹੀ ਕਰਨੀ ਆ ਜੇ ਤੈਨੂੰ ਨਾ ਕਰਦੀ ਤਾਂ ਤੂੰ ਫਿਰ ਗੁੱਸੇ ਹੋ ਜਾਣਾ ਵਾ ਕੋਈ ਨਹੀਂ ਮੈਂ ਸਲਾਹ ਕਰਕੇ ਤਾਂ ਹੁਣੇ ਫੋਨ ਕਰਕੇ ਦੱਸ ਦਿੰਦੀ ਹਾਂ ਚਲੋ ਠੀਕ ਆ ਫਿਰ ਕਰਿਓ ਫਿਰ ਮੈਨੂੰ ਫੋਨ ਚੱਲ ਠੀਕ ਆ ਇੱਕ ਤਾਂ ਇਹਦਾ ਗੁੱਸਾ ਨੱਕ ਦੇ ਉੱਤੇ ਹੀ ਰੱਖਿਆ ਵਾ ਮਿੰਟ 'ਚ ਆਉਂਦੀ ਤਾਂ ਗੁੱਸੇ ਹੋ ਜਾਂਦੀ ਆ ਕਿਤੇ ਛਿਆਂ ਮਹੀਨਿਆਂ ਬਾਅਦ ਫੋਨ ਕੀਤਾ ਆ ਅਤੇ ਉਹ ਵੀ ਹਨੇਰੇ ਮਾਰਨ ਡੈ ਪਈ ਆ ਦੱਸ ਹੁਣ ਐਡੀ ਛੇਤੀ ਥੋੜ੍ਹੀ ਮੈਂ ਤੁਰ ਪੈਣਾ ਵਾ ਵੀ ਜਦੋਂ ਕਹਿਤਾ ਤਾਂ ਉਸੇ ਵੇਲੇ ਬਸ ਮੈਂ ਝੋਲਾ ਚੁੱਕਾਂ ਅਤੇ ਤੁਰ ਪਵਾਂ ਹੁਣ ਸਲਾਹ ਕਰਕੇ ਹੀ ਆ ਇਹਦਾ ਤਾਂ ਇਹ ਹਿਸਾਬ ਹੀ ਉਹ ਨਹੀਂ ਰਹਿਣਾ ਅਤੇ ਭਾਵੇਂ ਜਿੰਨਾ ਮਰਜ਼ੀ ਚਿੱਕੜ ਹੋਇਆ ਹੋਵੇ ਅਤੇ ਜੇ ਰਹਿਣਾ ਹੋਵੇ ਇੰਨੇ ਕੁ ਜਿੰਨੇ ਪਾਣੀ ਤੋਂ ਵੀ ਇਹਨੇ ਤਿਲਕ ਜਾਣਾ ਹੁੰਦਾ ਆ ਇਹਦੀ ਤਾਂ ਉਹ ਗੱਲ ਹੀ ਉਹ ਉੱਦਾਂ ਇੱਥੇ ਬੜਾ ਟੌਰ ਪਾਏਗੀ ਅਤੇ ਉੱਥੇ ਨੂੰਹ ਨੂੰ ਪੁੱਛ ਪੁੱਛ ਕੇ ਜੀ ਪੁੱਛ ਕੇ ਮੈਂ ਪੇਕੇ ਆਉਣਾ ਪੁੱਛ ਕੇ ਮੈਂ ਇੱਥੇ ਜਾਣਾ ਹੱਦ ਹੀ ਹੋ ਗਈ ਇਹਦੇ ਵਾਲੀ ਵੀ ਚੱਲ ਜੇ ਆਏਗੀ ਅਤੇ ਆਪੇ ਸਾਰਾ ਕੰਮ ਕਰੇਗੀ ਆਪਾਂ ਮਜ਼ੇ ਨਾਲ ਰਵਾਂਗੇ ਕਿਤੇ ਫਿਰਨ ਤੁਰਨ 'ਚ ਇਹਦੇ ਜਾਣਾ ਪਏਗਾ ਅਤੇ ਅਰਮਾਨ ਨਾਲ ਚਲੀ ਤਾਂ ਜਾਇਆ ਕਰੂੰਗੀ ਘਰ ਇਹ ਵਿਆਹ ਤਾਂ ਕਰੇਗੀ ਆਉਂਦੇ ਰੋਟੀ ਬਣਾਇਆ ਕਰੇਗੀ ਅਤੇ ਮਜ਼ੇ ਨਾਲ ਖਾ ਕੇ ਲੰਮੇ ਵਿਆਹ ਕਰਾਂਗੇ ਰਾਜਵਿੰਦਰ ਹਾਂਜੀ ਉਰੇ ਆ ਦੱਸੋ ਮਾਮੀ ਤੇ ਇੱਦਾਂ ਆ ਫੋਨ ਆਂਦੀ ਵੀ ਦੋ ਦਿਨ ਮੇਰੇ ਕੋਲ ਆ ਕੇ ਤੇ ਰਹਿ ਕੀ ਗੱਲ ਇੰਨਾ ਜ਼ਰੂਰੀ ਕਿਹੜਾ ਕੰਮ ਉਹਨਾਂ ਨੂੰ ਪਤਾ ਨਹੀਂ ਹੁਣ ਕਿਹੜਾ ਕੰਮ ਹੀ ਆਂਦੀ ਆਵੇਂਗੀ ਤੇ ਫੇਰ ਮੈਂ ਤੈਨੂੰ ਦੱਸਣਾ ਆ ਮੈਂ ਤਾਂ ਕਿਹਾ ਮੈਨੂੰ ਫੋਨ ਤੇ ਦੱਸ ਦੇ ਤੇ ਆਂਦੀ ਨਹੀਂ ਫੋਨ ਤੇ ਨਹੀਂ ਮੈਂ ਦੱਸਣਾ ਉਹਨੇ ਤਾਂ ਹੁਣ ਮੈਨੂੰ ਹੋਰ ਹੀ ਚੈਨ ਚੱਕਰਾਂ 'ਚ ਪਾ ਤਾ ਨਾ ਹੁਣ ਮੈਂ ਜਾਣ ਵਾਲਿਆਂ 'ਚੋਂ ਅਤੇ ਨਾ ਮੈਂ ਰਹਿਣ ਵਾਲਿਆਂ 'ਚੋਂ ਜੇ ਮੈਂ ਜਾਣੀ ਆ ਤਾਂ ਨਿਕਾ ਜਿਹਾ ਨਿਆਣਾ ਵਾ ਤੇ ਮੇਰਾ ਜੀਵ ਨਹੀਂ ਕਰਨ ਡਿਆ ਜਾਣ ਨੂੰ ਵੀ ਤੂੰ ਨਿਆਣੇ ਨਾਲ ਕੰਮ ਕਿੱਦਾਂ ਕਰਨਾ ਆ ਕੋਈ ਗੱਲ ਨਹੀਂ ਤੁਸੀਂ ਚੱਲ ਜਾਓ ਇੰਨੇ ਚਿਰਾਂ ਬਾਅਦ ਮਾਮੀ ਨੇ ਤੁਹਾਨੂੰ ਫੋਨ ਕੀਤਾ ਆ ਅਤੇ ਜੇ ਤੁਸੀਂ ਨਾ ਗਏ ਉਹਨਾਂ ਨੇ ਫਿਰ ਰੁੱਸ ਜਾਣਾ ਤੁਹਾਨੂੰ ਮਾਮੀ ਦੇ ਸੁਭਾਅ ਦਾ ਪਤਾ ਤਾਂ ਹੈ ਝੱਟ ਰੁੱਸ ਜਾਂਦੇ ਆ ਕੋਈ ਗੱਲ ਨਹੀਂ ਮੈਂ ਸਾਰ ਲੈਣਾ ਕੰਮ ਵੀ ਕਰ ਲੂੰਗੀ ਅਤੇ ਬਾਕੀ ਮੈਂ ਬੀਜੀ ਨੂੰ ਆਵਾਜ਼ ਮਾਰ ਲੂੰਗੀ ਆਪਣੇ ਲਾਗੇ ਉਹ ਮੇਰੇ ਲਾਗੇ ਆ ਜਾਣਗੇ ਚੱਲ ਠੀਕ ਆ ਫਿਰ ਮੈਂ ਦਿਹਾੜੀ ਕਰਾਇਆ ਵੀ ਨਹੀਂ ਆ ਜਾ ਕੇ ਹੈ ਜੇ ਨਾ ਗਈ ਤਾਂ ਤੈਨੂੰ ਪਤਾ ਉਹਨੇ ਤਾਂ ਮੂੰਹ ਮੋਟਾ ਉਸੇ ਵੇਲੇ ਕਰ ਲੈਣਾ ਵਾ
मैनू पर मम्मी जी ताडे ते गोडे इन्ने पीड़ कर दिया ते तुसी बसे किदा उतरो चढ़ोगे जे एडा ही जरूरी काम ही ते पाजी कवल नु कह दे ते तानू ले जांदे आण के ते ओ कहन ते डई आ कि मैं कवल नु कला देनी आ ओ ते मैं पहिना ही दस दित्ता ओनु भी मेरे गोडे बड़े पीड़ कर देईओ मम्मी कोई खास ही गल होनी आ जेड़ा मामी कहंदे भी लै भी जावांगे ते छड्ड भी जावांगे नहीं ए ता सद्या भी नहीं हुंदे हैगे आहो ए ते गल हैगी आ चलो तुसी दस दो फोन करके फिर चल ठीक आ मैं करदी आ फोन है हैलो चलो ठीक है भाभी जी तुम कवर नु भेज दो तो मैं आ जन्नी आ एदी ते हवा ही बड़ी तां दी हुंदी ही ए ते किने मेरे वर्गी नु कवा के नहीं खुश ते कोई खास ही गल होनी आ कोई होनी आ विच कुंडी जरूर जेड़ा मैनू सद्दण डई आ चलो जावांगी ते फेर ही पता लगूगा